हेलो जी, सत श्री अकाल जी साਰਿਆਂ ਨੂੰ। ਲਾਸਟ ਵੀਡੀਓ 'ਚ ਆਪਾਂ ਨੋਟਪੈਡ ਕਿਵੇਂ ਕੰਮ ਕਰੀਦਾ, ਫਾਈਲ ਕਿਵੇਂ ਸੇਵ ਕਰੀਦੀ ਹੈ ਉਸ ਬਾਰੇ ਗੱਲ ਕੀਤੀ ਸੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਅਸੀਂ ਪੇਂਟ ਦੇ ਵਿੱਚ ਕਿੱਦਾਂ ਆਪਣਾ ਕੰਮ ਕਰ ਸਕਦੇ ਹਾਂ, ਕੰਪਿਊਟਰ ਦੇ ਨਾਲ ਕਿੱਦਾਂ ਆਪਣਾ ਕੋਈ ਲੋਗੋ ਕੋਈ ਡਿਜ਼ਾਈਨ ਬਣਾ ਸਕਦੇ ਹਾਂ। ਓਕੇ, ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਸਟਾਰਟ ਮੈਨੂ ਤੇ ਜਾ ਕੇ ਇੱਥੇ ਆਪਣੇ ਪੇਂਟ ਦੀ ਮੈਨੂ ਤੇ ਜਾਵਾਂਗੇ। ਓਕੇ, ਸਭ ਤੋਂ ਪਹਿਲਾਂ ਆਪਣੇ ਕੋਲੇ ਪੇਂਟ ਦਾ ਡਾਇਲੌਗ ਬਾਕਸ ਖੁੱਲ ਗਿਆ। ਇਹਦੇ ਵਿੱਚ ਅਸੀਂ ਅਗਰ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ ਹਾਂ ਪੈਨਸਿਲ ਦੇ ਨਾਲ ਤਾਂ ਅਸੀਂ ਪੈਨਸਿਲ ਨੂੰ ਸਿਲੈਕਟ ਕਰਾਂਗੇ। ਅਗਰ ਤੁਸੀਂ ਆਪਣਾ ਕੁਝ ਟਾਈਪ ਕਰਨਾ ਚਾਹੁੰਦੇ ਹੋ ਤਾਂ ਅਸੀਂ ਟੈਕਸਟ ਤੇ ਕਲਿੱਕ ਕਰਾਂਗੇ। ਅਸੀਂ ਇਸ ਨੂੰ ਇਰੇਜ਼ ਕਰਨ ਵਾਸਤੇ ਇਰੇਜ਼ਰ ਦੀ ਹੈਲਪ ਲੈ ਸਕਦੇ ਹਾਂ। ਇਹ ਸਾਡੇ ਕੋਲ ਬ੍ਰਸ਼ਿਸ ਨੇ, ਇਹਨਾਂ ਦੇ ਸਟਾਈਲ ਨੇ, ਇਹਨਾਂ ਦੇ ਸਾਈਜ਼ ਹੈ। ਇੱਥੇ ਸਾਡੇ ਕੋਲ ਸਾਰੀਆਂ ਸ਼ੇਪਸ ਹੈ, ਸ਼ੇਡਸ ਹੈ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਇਹਨਾਂ ਦੇ ਲਈ ਸਾਡੇ ਕੋਲ ਇੱਥੇ ਸਾਈਜ਼ ਸ਼ੋ ਹੋ ਰਿਹਾ ਹੈ। ਕਲਰ ਅਸੀਂ ਸਿਲੈਕਟ ਕਰ ਸਕਦੇ ਹਾਂ। ਇਹ ਸਾਡੇ ਕੋਲ ਕਲਰਸ ਦੀ ਆਪਸ਼ਨ ਹੈ। ਓਕੇ, ਲੈਟਸ ਸਟਾਰਟ ਇਟ। ਸਭ ਤੋਂ ਪਹਿਲਾਂ ਅਸੀਂ ਪੈਨਸਿਲ ਕਲਿੱਕ ਕਰਦੇ ਹਾਂ। ਅਸੀਂ ਪੈਨਸਿਲ ਤੇ ਕਲਿੱਕ ਕਰਨ ਤੋਂ ਬਾਅਦ ਮਾਊਸ ਦੀ ਹੈਲਪ ਦੇ ਨਾਲ ਸਿੰਗਲ ਕਲਿੱਕ ਨੂੰ ਦਬਾ ਕੇ ਰੱਖਣਾ ਹੈ, ਦੈਨ ਟੱਚ ਕਰਦੇ ਹੋਏ ਏਦਾਂ ਬਣਾ ਸਕਦੇ ਕੁਛ ਵੀ। ਓਕੇ, ਇਸ ਨੂੰ ਅਗਰ ਇਹ ਸਹੀ ਨਹੀਂ ਬਣਿਆ ਤੁਹਾਡੇ ਕੋਲ, ਇਸ ਨੂੰ ਇਰੇਜ਼ ਕਰਨ ਦੇ ਲਈ ਅਸੀਂ ਇੱਥੋਂ ਇਰੇਜ਼ਰ ਦੀ ਹੈਲਪ ਲੈ ਸਕਦੇ ਹਾਂ ਔਰ ਅਸੀਂ Ctrl+Z ਨੂੰ ਕਲਿੱਕ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਏਗਾ, ਇਹ ਟੋਟਲੀ ਇਰੇਜ਼ ਹੋ ਜਾਏਗਾ। ਓਕੇ ਓਕੇ, ਲੈਟਸ ਸਟਾਰਟ। ਅਸੀਂ ਇੱਥੋਂ ਇੱਕ ਲਾਈਨ ਪਿਕ ਕਰਦੇ ਹਾਂ। ਕਲਿੱਕ ਕਰਕੇ ਉਸ ਨੂੰ ਜਿੱਥੇ ਤੱਕ ਤੁਸੀਂ ਬਣਾਉਣਾ ਚਾਹੁੰਦੇ ਹੋ ਉੱਥੇ ਜਾ ਕੇ ਕਲਿੱਕ ਛੱਡ ਦੇਣਾ। After that, again click, release। फिर क्लिक कर देना स्क्रीन से, क्लिक, रिलीज। ਜਿਹੜੇ ਛੋਟੇ ਛੋਟੇ ਦੋ ਆਈਕਨਸ ਨੇ ਇਹ ਤੁਹਾਡੀ ਲਾਈਨ ਨੂੰ ਇਨਕਰੀਜ਼ ਔਰ ਡਿਕਰੀਜ਼ ਕਰਨ ਵਾਸਤੇ ਹੁੰਦੇ ਨੇ ਔਰ ਜਿਸ ਸਾਈਡ ਨੂੰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਉਹ ਸਾਈਡ ਨੂੰ ਇੱਥੇ ਕਲਿੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਲਾਈਕ ਆਪਾਂ ਇੱਥੇ ਕਲਿੱਕ ਕਰਦੇ ਹਾਂ, ਦੇਖੋ। ਓਕੇ, ਐਵਰੀ ਟਾਈਮ ਤੁਸੀਂ ਕਲਿੱਕ ਦੀ ਹੈਲਪ ਦੇ ਨਾਲ ਹੀ ਡਰਾ ਕਰ ਸਕਦੇ ਹੋ। ਇਸ ਤੋਂ ਬਾਅਦ ਜੋ ਅਸੀਂ ਇੱਥੇ ਇੱਕ ਡੋਰ ਡਰਾ ਕਰ ਲਈ, ਅਸੀਂ ਰੈਕਟੈਂਗਲ ਵੀ ਲੈ ਸਕਦੇ ਹਾਂ। ਨਾਲ ਅਸੀਂ ਰੈਕਟੈਂਗਲ ਲੈ ਕੇ ਉਸਨੂੰ ਸਿੰਪਲੀ ਕਲਿੱਕ ਐਂਡ ਓਕੇ। ਅਸੀਂ ਵਿੰਡੋਜ਼ ਬਣਾਈ ਹੈ, ਅਸੀਂ ਇਸ ਤਰੀਕੇ ਨਾਲ ਕਲਿੱਕ ਕਰਕੇ ਵਿੰਡੋ ਬਣਾ ਸਕਦੇ ਹਾਂ। ਤੁਹਾਡੀ ਆਪਣੀ ਆਪਸ਼ਨ ਹੈ, ਚੋਇਸ ਹੈ। ਓਕੇ, ਹੁਣ ਅਸੀਂ ਇਹਦੇ ਵਿੱਚ ਕਲਰ ਫਿਲ ਕਰ ਲਈ। ਅਸੀਂ ਫਿਲ ਦਾ ਕਲਰ ਆਪਸ਼ਨ ਤੇ ਜਾਵਾਂਗੇ। ਇੱਥੋਂ ਇਸ ਟੂਲ ਬਾਕਸ ਨੂੰ ਕਲਿੱਕ ਕਰਕੇ ਆਪਣਾ ਕੋਈ ਵੀ ਕਲਰ ਜੋ ਤੁਹਾਨੂੰ ਪਸੰਦ ਹੈ ਉਹ ਅਸੀਂ ਕਲਿੱਕ ਕਰਾਂਗੇ। ਦੈਨ ਅਸੀਂ ਜਿੱਥੇ ਪੇਂਟ ਕਰਨਾ ਚਾਹੁੰਦੇ ਹਾਂ, ਜੋ ਵੀ ਕਲਰ ਪੇਂਟ ਕਰਨਾ ਚਾਹੁੰਦੇ ਹਾਂ ਉੱਥੇ ਅਸੀਂ ਕਲਿੱਕ ਕਰ ਦਾਂਗੇ। ਓਕੇ,
then ਅਸੀਂ again pick ਕਰਾਂਗੇ color। ਜਦੋਂ ਵੀ ਤੁਸੀਂ ਵਾਪਸ ਕੁਛ ਵੀ ਬਣਾਉਣਾ ਹੈ ਉਸ ਤੋਂ ਪਹਿਲੇ ਤੁਸੀਂ ਪੈਨਸਿਲ ਟੂਲ ਤੇ ਕਲਿੱਕ ਕਰਕੇ ਉੱਥੇ ਬਲੈਕ ਕਲਰ ਬਾਈ ਡਿਫਾਲਟ ਕਲਿੱਕ ਕਰਨਾ ਹੈ ਬਿਕੋਜ਼ ਅਗਰ ਤੁਸੀਂ ਇਹੀ ਰਹਿਣ ਦੋਗੇ ਤਾਂ ਤੁਹਾਡੀ ਸਕਰੀਨ ਤੇ ਜਾਂ ਫਿਰ ਉਹੀ ਕਲਰ ਸ਼ੋ ਹੋਏਗਾ ਜੋ ਤੁਸੀਂ ਸਿਲੈਕਟ ਕੀਤਾ ਹੋਇਆ ਹੈ। ਓਕੇ ਅਗੇਨ ਤੁਸੀਂ ਅਗਰ ਕੁਛ ਹੋਰ ਬਣਾਉਣਾ ਚਾਹੁੰਦੇ ਹੋ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਦੈਨ ਤੁਸੀਂ ਡਿਜ਼ਾਈਨ ਤੇ ਕਲਿੱਕ ਕਰੋ ਤੁਸੀਂ ਉਹੋ ਜਿਹਾ ਡਿਜ਼ਾਈਨ ਬਣਾ ਸਕਦੇ ਹੋ। ਕੋਈ ਤੁਸੀਂ ਲੋਗੋ ਵੀ ਬਣਾ ਸਕਦੇ ਹੋ ਆਪਣੀ ਚੋਇਸ ਦਾ। ਲਾਈਕ ਆਪਣੇ ਕੋਲ ਇਹ ਆਪਾਂ ਇੱਕ ਡਿਜ਼ਾਈਨ ਬਣਾ ਲਿਆ ਇਹਦੇ ਵਿੱਚ ਅਗਰ ਅਸੀਂ ਕੁਛ ਲਿਖਣਾ ਚਾਹੁੰਦੇ ਹਾਂ ਤੇ ਅਸੀਂ ਇੱਥੋਂ ਆਪਣਾ ਟੈਕਸਟ ਸਟਾਈਲ ਚੂਜ਼ ਕਰਕੇ ਕਲਰ ਚੂਜ਼ ਕਰ ਸਕਦੇ ਹਾਂ। ਦੈਨ ਅਸੀਂ ਇੱਥੇ ਕਲਿੱਕ ਕਰਾਂਗੇ ਤਾਂ ਇੱਥੇ ਆਪਣੇ ਕੋਲ ਟੈਕਸਟ ਲਿਖਣ ਦੇ ਲਈ ਆਪਸ਼ਨਸ ਆ ਜਾਏਗੀ। ਇਹਦੇ ਵਿੱਚ ਕੀ ਕਰਾਂਗੇ ਇੱਥੇ ਆਪਣੇ ਕੋਲ ਜਿਹੜਾ ਤੁਸੀਂ ਫੌਂਟ ਲੈਣਾ ਚਾਹੁੰਦੇ ਆ ਉਹ ਸ਼ੋ ਹੋ ਜਾਏਗਾ ਏਰੀਅਲ ਬਲੈਕ ਏਰੀਅਲ ਨੈਰੋ ਕਾਫੀ ਤਰ੍ਹਾਂ ਦੇ ਆਪਸ਼ਨਸ ਹੁੰਦੇ ਨੇ। ਅਗਰ ਤੁਸੀਂ ਪੰਜਾਬੀ 'ਚ ਲਿਖਣਾ ਚਾਹੁੰਦੇ ਹੋ ਤਾਂ ਅਨਮੋਲ ਲਿਪੀ ਅਗਰ ਤੁਸੀਂ ਡਾਊਨਲੋਡ ਕੀਤਾ ਹੋਇਆ ਤੇ ਉੱਥੇ ਕਲਿੱਕ ਕਰ ਸਕਦੇ ਆ। ਫਿਲਹਾਲ ਅਸੀਂ ਏਰੀਅਲ ਬਲੈਕ ਨੂੰ ਕਲਿੱਕ ਕੀਤਾ ਦੈਨ ਇਹਦਾ ਤੁਸੀਂ ਸਾਈਜ਼ ਦੇਖ ਸਕਦੇ ਹੋ ਇਨਕਰੀਜ਼ ਔਰ ਡਿਕਰੀਜ਼ ਕਰ ਸਕਦੇ ਆ। ਅਸੀਂ 11 ਲੈ ਲੈਂਦੇ ਆ। ਉਸ ਤੋਂ ਬਾਅਦ ਚੋਂ ਇਸਨੂੰ ਬੋਲਡ ਕਰ ਸਕਦੇ ਆ। ਬੋਲਡ ਦਾ ਮੀਨਸ ਹੁੰਦਾ ਹੈ ਕਿ ਕੋਈ ਵੀ ਟੈਕਸਟ ਹੈ ਉਸਨੂੰ ਵੱਡਾ ਦਿਖਾਉਣਾ ਹੋਵੇ। ਲਾਈਕ ਅਸੀਂ ਇੱਥੇ ਹੈਲੋ ਲਿਖਦੇ ਆ ਅਗਰ ਅਸੀਂ ਬੋਲਡ ਤੇ ਕਲਿੱਕ ਕੀਤਾ ਆ ਤੇ ਇਹ ਵੱਡਾ ਦਿਖਾਏਗਾ। ਇਸਨੂੰ ਕਲਿੱਕ ਕਰਕੇ ਸਿਲੈਕਟ ਕਰਨ ਤੋਂ ਬਾਅਦ ਅਸੀਂ ਬੋਲਡ ਤੇ ਕਲਿੱਕ ਕੀਤਾ ਬੋਲਡ ਔਰ ਅੰਡਰਲਾਈਨ ਇਹ ਦੋਨੋਂ ਚੀਜ਼ਾਂ ਹੋ ਗਈਆਂ ਇਹ ਬੋਲਡ ਵੀ ਹੋ ਗਿਆ ਐਂਡ ਅੰਡਰਲਾਈਨ ਵੀ ਹੋ ਗਿਆ। ਅਸੀਂ ਇਸਨੂੰ ਇਸ ਤਰ੍ਹਾਂ ਦੇਖ ਰਹੇ ਹਾਂ ਕਿ ਇਹ ਟੇਢਾ ਹੋਇਆ ਹੈ ਬਿਕੋਜ਼ ਇੱਥੇ ਇਟੈਲਿਕ ਅਸੀਂ ਚੂਜ਼ ਕੀਤਾ ਹੋਇਆ। ਅਗਰ ਇਸਨੂੰ ਆਫ ਕਰ ਦਈਏ ਇਹ ਨੋਰਮਲ ਫੌਂਟ 'ਚ ਆ ਜਾਏਗਾ ਸਾਡੇ ਕੋਲ। ਓਕੇ ਬੋਲਡ ਐਂਡ ਅੰਡਰਲਾਈਨਡ। ਇਸ ਤਰ੍ਹਾਂ ਤੁਸੀਂ ਆਪਣਾ ਕੋਈ ਵੀ ਕੁਛ ਬਣਾ ਰਹੇ ਹੋ ਕੋਈ ਕਾਰਟੂਨ ਵੀ ਬਣਾ ਸਕਦੇ ਹੋ ਉਹਦੇ ਤੇ ਇੱਦਾਂ ਲਿਖਿਆ ਹੁੰਦਾ ਹੈ ਆਪਣੇ ਕੋਲ ਕਾਮਿਕਸ ਬੁੱਕਸ ਦੇ ਵਿੱਚ ਕੋਈ ਐਲਫਾਬੈਟ ਕੋਈ ਬੋਲ ਰਿਹਾ ਕੋਈ ਕੁਛ ਕਰ ਰਿਹਾ ਇਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ। ਕੋਈ ਲੋਗੋ ਬਣਾ ਸਕਦੇ ਹੋ ਕੁਛ ਵੀ ਬਣਾ ਸਕਦੇ ਹੋ ਡਰਾ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਚੀਜ਼ ਤੁਹਾਡੀ ਆਪਣੀ ਚੋਇਸ ਹੈ। ਇਹਨਾਂ ਨੂੰ ਅਸੀਂ ਫਿਲ ਕਰ ਦਿੰਦੇ ਹਾਂ ਕਲਰ ਲੈ ਕੇ। ਓਕੇ ਜੀ ਇੱਥੋਂ ਕਾਫੀ ਸਾਰੀਆਂ ਆਪਸ਼ਨਸ ਨਿਕਲਦੀਆਂ ਨੇ ਤੁਸੀਂ ਕਿਵੇਂ ਦੀ ਕੋਈ ਆਪਸ਼ਨ ਲੈਣਾ ਚਾਹੁੰਦੇ ਹੋ। ਲਾਈਕ ਹਾਰਟ ਹੈ ਲਾਈਟਨਿੰਗ ਹੈ ਜਿਵੇਂ ਬਿਜਲੀ ਪੈ ਰਹੀ ਹੈ ਉਸ ਤਰ੍ਹਾਂ ਦੀ ਚੀਜ਼। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਤੁਸੀਂ ਕੁਛ ਵੀ ਕਰਨ ਤੋਂ ਪਹਿਲੇ ਕਲਰ ਨੂੰ ਪਿਕ ਕਰ ਲੈਣਾ ਕਿਉਂਕਿ ਅਗਰ ਅਸੀਂ ਇੱਥੇ ਫਿਲ ਕੀਤਾ ਸੀ ਸਕਾਈ ਬਲੂ ਉਹੀ ਕਲਰ ਇੱਥੇ ਸ਼ੋ ਹੋ ਗਿਆ ਅਸੀਂ ਕਿਉਂਕਿ ਚੇਂਜ ਨਹੀਂ ਕੀਤਾ। ਇੱਕ ਸੈਕਿੰਡ ਬਾਕਸ ਵਾਈਟ ਫਸਟ ਬਾਕਸ ਤੁਹਾਡਾ ਓਨ ਕਲਰ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਹੁਣ ਅਸੀਂ ਬਲੈਕ ਸਿਲੈਕਟ ਕੀਤਾ ਤੇ ਇੱਥੇ ਬਲੈਕ ਆ ਜਾਏਗਾ। ਓਕੇ ਜੀ ਤੇ ਇੱਦਾਂ ਹੀ ਅਸੀਂ ਕੁਛ ਵੀ ਲਿਖਣਾ ਆ ਉਸਨੂੰ ਦੁਬਾਰਾ ਕਰਕੇ ਦਿਖਾਉਂਦੇ ਆ ਕਿ ਇਹਦਾ ਫੌਂਟ ਸਾਈਜ਼ ਅਸੀਂ ਵੱਡਾ ਕਰ ਦਿੰਦੇ ਆ ਲਾਈਕ 14 ਕਰ ਦਿੰਦੇ ਆ। ਓਕੇ ਜੀ ਇਸਨੂੰ ਤੁਸੀਂ ਇਨਕਰੀਜ਼ ਕਰ ਸਕਦੇ ਆ ਸਾਈਡ ਬਾਰਸ ਦੇ ਨਾਲ। ਇਸਨੂੰ ਤੁਸੀਂ ਜਿਵੇਂ ਦੇ ਚਾਹੁੰਦੇ ਹੋ ਉਵੇਂ ਦਾ ਕਰ ਸਕਦੇ ਹੋ। ਇਹ ਅੰਡਰਲਾਈਨ ਆ ਰਿਹਾ ਹੈ ਸਾਨੂੰ ਇਹ ਨਹੀਂ ਚਾਹੀਦਾ ਕਿ ਇਹ ਅੰਡਰਲਾਈਨ ਨਾ ਹੋਵੇ। ਓਕੇ ਇਸ ਲਈ ਅਸੀਂ ਕਰਾਂਗੇ ਇਸਨੂੰ ਸਿਲੈਕਟ ਕਰਕੇ ਅਸੀਂ ਅੰਡਰਲਾਈਨ ਦੀ ਆਪਸ਼ਨ ਨੂੰ ਅਨਲੇਬਲ ਕਰ ਦੇਵਾਂਗੇ। ਓਕੇ ਬੋਲਡ ਤੇ ਹੈਗਾ ਹੀ ਹੈ ਜੇਕਰ ਸਾਨੂੰ ਚਾਹੀਦਾ ਹੈ। ਓਕੇ ਵੈਲਕਮ ਆਲ ਆਫ ਯੂ ਇਨ ਪੇਂਟ।
ठीक है जी, ਹੁਣ ਸਾਡੇ ਕੋਲ ਟਰਨ ਆ ਗਈ ਹੈ ਕਿ ਅਸੀਂ ਇਸ ਨੂੰ ਸੇਵ ਕਰ ਲਏ। ਐਜ਼ ਬਿਫੋਰ ਅਸੀਂ ਪਿਛਲੇ ਵੀਡੀਓ ਦੇ ਵਿੱਚ ਦੇਖਿਆ, ਅਸੀਂ ਫਾਈਲਸ ਤੇ ਜਾ ਕੇ ਸੇਵ ਤੇ ਕਲਿੱਕ ਕਰਾਂਗੇ। ਤੁਸੀਂ ਜਿੱਥੇ ਵੀ ਜਿਹੜੀ ਵੀ ਡਰਾਈਵ 'ਚ ਸੇਵ ਕਰਨਾ ਚਾਹੁੰਦੇ ਹੋ ਜਾਂ ਡੈਸਕਟਾਪ ਤੇ ਕਲਿੱਕ ਕਰ ਸਕਦੇ ਹੋ ਜਾਂ ਫਿਰ ਆਪਣੀ ਕੋਈ ਵੀ ਚੂਜ਼ ਕਰ ਸਕਦੇ ਹੋ ਡਰਾਈਵ, ਉੱਥੇ ਤੁਸੀਂ ਕਰਸਰ ਲੈ ਜਾਣਾ ਆਪਣਾ। ਅਸੀਂ ਡੈਸਕਟਾਪ ਤੇ ਕਰ ਲੈਂਦੇ ਹਾਂ, ਅਸੀਂ ਇੱਥੇ ਲਿਖ ਲੈਂਦੇ ਹਾਂ ਵੈਲਕਮ ਟੂ ਆਲ। ਇਹ ਸਾਡੇ ਕੋਲ .txt ਸੇਵ ਹੋ ਜਾ ਰਹੀ ਹੈ, ਅਸੀਂ ਸੇਵ ਕਰ ਦਿੱਤੀ ਹੈ। ਹੁਣ ਇਸ ਨੂੰ ਅਸੀਂ ਕਲੋਜ਼ ਕਰ ਦੇਵਾਂਗੇ। ਅਸੀਂ ਆਪਣੀ ਫਾਈਲ ਨੂੰ ਦੁਬਾਰਾ ਦੇਖਣ ਦੇ ਲਈ ਡੈਸਕਟਾਪ ਤੇ ਜਾਵਾਂਗੇ। ਇਹ ਦੇਖੋ ਸਾਡੀ ਫਾਈਲ ਡੈਸਕਟਾਪ ਤੇ ਬਣ ਕੇ ਆ ਚੁੱਕੀ ਹੈ। ਜਦੋਂ ਵੀ ਅਸੀਂ ਇਸ ਨੂੰ ਦੇਖਣਾ ਚਾਹਾਂਗੇ ਸਿੰਗਲ ਕਲਿੱਕ ਕਰਕੇ ਅਸੀਂ ਦੇਖ ਸਕਦੇ ਹਾਂ। ਅਸੀਂ ਇਸਨੂੰ .txt ਦੇ ਨਾਲ ਸੇਵ ਕਰ ਦਿੱਤਾ, ਤਾਂ ਕਰਕੇ ਇਹਦੇ ਵਿੱਚ ਜੋ ਇਮੇਜ ਸੀ ਉਹ ਸਾਡੇ ਕੋਲ ਸ਼ੋ ਨਹੀਂ ਹੋ ਰਹੀ। ਲਾਸਟ ਵੀਡੀਓ 'ਚ ਅਸੀਂ ਟੈਕਸਟ ਕੀਤਾ ਸੀ, ਉਹ ਸਾਨੂੰ ਸ਼ੋ ਹੋ ਰਿਹਾ। ਓਕੇ, ਦਿਸ ਵਨ, ਇਹ ਸਾਡੇ ਕੋਲ ਲਾਸਟ ਵੀਡੀਓ 'ਚ ਸੀ, ਇਹ ਸਾਨੂੰ ਸ਼ੋ ਹੋ ਰਿਹਾ ਹੈ। ਇਸ ਵਾਲੀ ਵੀਡੀਓ ਦੇ ਵਿੱਚ ਅਸੀਂ ਇਮੇਜ ਬਣਾਈ, ਉਸਨੂੰ ਅਸੀਂ .txt ਦੇ ਨਾਲ ਸੇਵ ਕਰ ਦਿੱਤਾ ਤੇ ਉਹ ਸਾਡੇ ਕੋਲ ਸ਼ੋ ਨਹੀਂ ਹੋ ਰਿਹਾ। ਨੈਕਸਟ ਵੀਡੀਓ ਵਿੱਚ ਤੁਹਾਨੂੰ ਇਹ ਸਾਰੀਆਂ ਪ੍ਰੋਬਲਮਸ ਜੋ ਵੀ ਹੈ ਉਹਨਾਂ ਦੇ ਬਾਰੇ ਡਿਟੇਲ 'ਚ ਦੱਸਾਂਗੇ। ਫਿਲਹਾਲ ਦੇ ਲਈ ਸ਼ੁਕਰੀਆ, ਧੰਨਵਾਦ। ਆਈ ਹੋਪ ਤੁਹਾਨੂੰ ਸਾਰਿਆਂ ਨੂੰ ਵੀਡੀਓ ਬਹੁਤ ਅੱਛਾ ਲੱਗੇਗਾ। अपने कमेंट्स और लाइक्स और प्लीज़ सब्सक्राइब जरूर कर लो, नोटिफिकेशन बेल पे जरूर क्लिक कर लो ताकि थोनू मेरे आने वाले नेक्स्ट वीडियोज़ दी इन्फॉर्मेशन मिल सके। ओके, थैंक यू, बाय बाय।